Hello students, today we will discuss one of the most important question of 10th class from first chapter, that is prove that under root 2 is an irrational. Sab to important question hai 10th class da, first chapter da ek topic hai, prove that root 2 is a irrational number. Ek question ki hai, mainly mostly sare question de vich ek hi step follow karange apan. बस सिर्फ की स्टेटमेंट चेंज होएगी, इतने रूट टू आ गया, रूट थ्री आ जाएगा, रूट फाइव, रूट सैवन, रूट इलेवन कुछ भी आ सकता है, पर कि आप सेम प्रोसीजर फॉलो करना है. इरेशनल का मतलब की है जिंदा परफेक्ट स्केयर रूट है ना आवे, उन्होंने आप कहेंगे इरेशनल नंबर कहेंगे. देखो इन रूट टू का की परफेक्ट स्केयर नहीं होंगे, तो इन्हों आप कहेंगे इरेशनल. वैसे तो आपको पता ही है इरेशनल है, पर कि आप स्टैप के नाल प्रूफ करना है पी ए की है इरेशनल नंबर है. वैसे अपन सब कुछ पता है पी ए इरेशनल है, बस अपना की देना है प्रूफ देना है. प्रूफ देने लिए आप अज्यूम करके चलेंगे, कॉन्ट्राडिक्ट करके चलेंगे, मीनस भी आप कहेंगे भी इरेशनल है, पर एंड में आप करेंगे इनू इरेशनल प्रूव कर देंगे. बस ये समझ लो तुम इन झूठा दिलासा देना है कि तू रैशनल है, पर एंड में जाके कहेंगे तू रैशनल नहीं है. बस यही आप दसना है. हम देखो आप किवें प्रोसीजर फॉलो करांगे. आप को प्राइम नंबर लैके चलांगे, दो को प्राइम नंबर केड़े होंगे जिन्हों का एच सी एफ की होंगे वन होंगे. आप लैके चलांगे दो को प्राइम नंबर जिन्हों का एच सी एफ की होंगे वन होंगे, पर एंड में जाके जाके आप है दो चीज़ों कॉमन कर देंगे. वैसे को प्राइम एक ही कॉमन होंगे सिर्फ वन, पर एंड में जाके आप दो चीज़ा की है इन कॉमन कर देंगे. तो जो आप अज्यूम किया जो अज्यूम किया गलत प्रूव कर देंगे कि असी गलत प्रूव किया रूट टू की है रैशनल है, हैंस रूट टू इज़ अ इरैशनल. मीनस जो आप अज्यूम करके चले सी एंड में आप कहेंगे वी आर रोंग, तो अपना की है नंबर की है इरैशनल. हम अपना देखो प्रोसीजर किमें चल रहा, प्रूफ देने आप प्रूफ की लिखा. लैट्स अज्यूम टू कॉन्ट्राडिक्शन दैट रूट टू इज रैशनल. मैं कॉन्ट्राडिक्शन के लैके चलिया मीनस मन के चलिया मैं कि यह रूट टू की अपने को रैशनल. हम तुम्हें पता रैशनल केड़े होंगे जो ए बाय बी या पी बाय क्यू की फॉर्म च लिखे जा. रैशनल नंबर की होंगे अंडर रूट टू इज इक्वल टू ए बाय बी, जोड़े कि बटिया वाले फॉर्म च लिखे जाते. जो वन बाय टू आ गया, वन बाय फोर आ गया, फाइव बाय एट आ गया, वो नंबर की होंगे रैशनल. तो मैं इतने की लैके चलिया ए बाय बी, वेयर ए एंड बी आर को प्राइम. को प्राइम का मीनिंग की है जो एच सी एफ है ए तो बी का की है वन है. मीनस दोवों के कुछ भी कॉमन नहीं है, सिर्फ वन को छड़ के और कुछ भी कॉमन नहीं है. मैं ये अज्यूम करके की है चलिया. हम देखो रैशनल आप लिखा ए बाय बी देखो लिखा हम इनके थले मैं कि लगा लिया वन लगा लिया. क्रॉस मल्टीप्लाई करा आप ए का इक्वल आ गया बी अंडर रूट टू. सारे क्वेश्चन के सेम प्रोसीजर फॉलो करना है, चाहे इतने रूट थ्री है, चाहे रूट फाइव है, रूट सैवन आए, रूट इलेवन आए, तुम्हें क्या सेम प्रोसीजर फॉलो करना है. आप करा क्रॉस मल्टीप्लाई ए वन नाल किया ए इधर बन गया बी रूट टू. हम आप स्केयर रूट खत्म करना है. स्केयर रूट खत्म किमें किया जाता है स्केयर लैके, जो आप दोवें साइड स्केयरिंग लवेंगे तो रूट की हो जाएगा खत्म. आप लिखा टेकिंग स्केयर ऑन बोथ साइड्स. आप दोवें साइड स्केयरिंग की एक ही बन गया ए स्केयर, इधर बन गया बी स्केयर इन टू टू. जो रूट से उन्होंने मैं अलग लिख लिया टू तो बी का की हो गया स्केयर. वैसे तो आप इस तरह लिखना सी बी स्केयर टू, पर यह भैड़ा लगता मैं कि लिखा टू बी स्केयर. मैं इस तरह लिख लिया इनू ए स्केयर इक्वल टू टू बी स्केयर. हूँ मैं इस तरह भी लिख सकता बी स्केयर इक्वल टू ए स्केयर बाय टू. मैं लिख लिया बी स्केयर इक्वल टू ए स्केयर बाय टू, जो टू से मैं ए के डिवाइड से लै गया. हम देखो जिहड़ा टू है ए स्केयर नूं डिवाइड कर रहे, जिहड़ा टू है वह की है ए स्केयर नूं डिवाइड कर रहे. तो मैं इत्थे की लिखूंगा टू डिवाइड्स ए स्केयर. मैं लिख रहा टू डिवाइड्स ए स्केयर. देखो टू जो ए स्केयर नूं डिवाइड की है टू, तो मैं लिख सकता टू है ए स्केयर नूं की कर रहा है डिवाइड. तो एक थ्योरम है, वह थ्योरम की कहती है आपको जे कोई चीज़ जे कोई मतलब प्राइम नंबर
ਨੰਬਰ ਦੇ ਸਕੇਅਰ ਨੂੰ ਡਿਵਾਈਡ ਕਰ ਰਿਹਾ ਤਾਂ ਨੰਬਰ ਨੂੰ ਵੀ ਡਿਵਾਈਡ ਕਰੇਗਾ। ਜਿਵੇਂ ਕੀ ਹੈ, ਮੈਂ 2 ਲੈ ਲਿਆ, 2 ਕੀ ਆਪਣੇ ਕੋਲ ਪ੍ਰਾਈਮ ਨੰਬਰ ਹੈ। ਮੈਂ ਕਹਿੰਦਾ 4 ਦੇ ਸਕੇਅਰ ਨੂੰ ਡਿਵਾਈਡ ਕਰ ਰਿਹਾ, 4 ਦਾ ਸਕੇਅਰ ਕਿੰਨਾ ਹੁੰਦਾ 16, ਜੇ 16 ਨੂੰ 2 ਡਿਵਾਈਡ ਕਰਕੇ 8 ਆ ਰਿਹਾ ਤਾਂ ਮੈਂ ਇਹ ਵੀ ਕਹਿ ਸਕਦਾ 4 ਨੂੰ ਵੀ ਕੀ ਕਰੇਗਾ, ਡਿਵਾਈਡ ਕਰੇਗਾ। ਮਤਲਬ ਕੀ ਹੈ, ਜਿਹੜਾ ਪ੍ਰਾਈਮ ਨੰਬਰ ਹੈ ਜੇ ਕਿਸੇ ਨੰਬਰ ਦੇ ਸਕੇਅਰ ਨੂੰ ਡਿਵਾਈਡ ਕਰ ਰਿਹਾ ਤਾਂ ਨੰਬਰ ਨੂੰ ਵੀ ਡਿਵਾਈਡ ਕਰੇਗਾ। ਦੇਖੋ ਆਹ ਕੀ ਆਪਣੇ ਕੋਲ ਪ੍ਰਾਈਮ ਨੰਬਰ ਹੈ, ਮੈਂ ਨੰਬਰ ਕਿਹੜਾ ਲੈ ਕੇ ਚੱਲਿਆ ਸੀ 4, ਜੇ ਪ੍ਰਾਈਮ ਨੰਬਰ 4 ਦੇ ਸਕੇਅਰ ਨੂੰ ਡਿਵਾਈਡ ਕਰ ਰਿਹਾ ਤਾਂ ਨੰਬਰ ਨੂੰ ਵੀ ਡਿਵਾਈਡ ਕਰੇਗਾ। ਹੁਣ ਦੇਖੋ 2 ਕਿਹਨੂੰ ਡਿਵਾਈਡ ਕਰ ਰਿਹਾ, ਏ ਸਕੇਅਰ ਨੂੰ, ਤਾਂ ਮੈਂ ਇਹ ਵੀ ਲਿਖ ਸਕਦਾ 2 ਡਿਵਾਈਡਸ ਏ ਆਲਸੋ। ਇਹ ਚੀਜ਼ ਧਿਆਨ ਨਾਲ ਸਮਝਣ ਵਾਲੀ ਹੈ, ਜੇ ਕੋਈ ਪ੍ਰਾਈਮ ਨੰਬਰ ਕਿਸੇ ਵੀ ਇੰਟੀਜਰ ਦੇ ਸਕੇਅਰ ਨੂੰ ਨਾਲ ਡਿਵਾਈਡ ਹੋ ਰਿਹਾ ਤਾਂ ਆਪਾਂ ਉਹਨੂੰ ਲਿਖ ਸਕਦੇ ਹਾਂ ਜਿਹੜਾ ਨੰਬਰ ਹੈ 2, ਉਹ ਕੀ ਹੈ ਏ ਨੂੰ ਵੀ ਕੀ ਕਰੇਗਾ, ਡਿਵਾਈਡ। ਕਲੀਅਰਲੀ ਇੱਕ ਥਿੰਗ ਹੈ, ਯਾਦ ਰੱਖਣਾ ਹੈ, ਜਿਹੜਾ 2 ਹੈ ਏ ਸਕੇਅਰ ਨੂੰ ਡਿਵਾਈਡ ਕਰ ਰਿਹਾ ਤਾਂ 2 ਕਿਹਨੂੰ ਡਿਵਾਈਡ ਕਰੇਗਾ, ਏ ਨੂੰ ਵੀ ਡਿਵਾਈਡ ਕਰੇਗਾ। ਮਤਲਬ ਕੀ ਹੈ, ਜੇ ਕੋਈ ਪ੍ਰਾਈਮ ਨੰਬਰ ਕਿਸੇ ਨੰਬਰ ਦੇ ਸਕੇਅਰ ਨੂੰ ਡਿਵਾਈਡ ਕਰ ਰਿਹਾ ਤਾਂ ਨੰਬਰ ਨੂੰ ਵੀ ਕੀ ਕਰੇਗਾ, ਡਿਵਾਈਡ। ਤਾਂ ਪਹਿਲੀ ਲਾਈਨ ਲਿਖਣੀ ਹੈ 2 ਡਿਵਾਈਡਸ ਏ ਸਕੇਅਰ, ਨੈਕਸਟ ਲਾਈਨ ਲਿਖਾਂਗੇ 2 ਡਿਵਾਈਡਸ ਏ ਆਲਸੋ। ਤਾਂ ਆਪਾਂ ਇੱਥੇ ਇਹ ਵੀ ਕਹਿ ਸਕਦੇ ਹਾਂ 2 ਇਸ ਫੈਕਟਰ ਆਫ ਏ, ਜਦੋਂ ਕੰਪਲੀਟ ਡਿਵਾਈਡ ਹੁੰਦਾ ਤਾਂ ਆਪਾਂ ਕਹਿ ਸਕਦੇ ਉਹਦਾ ਕੀ ਹੈ, ਫੈਕਟਰ ਹੈ। ਜਿਵੇਂ ਕੀ ਹੈ, 16 ਨੂੰ ਜੇ ਮੈਂ 2 ਨਾਲ ਡਿਵਾਈਡ ਕੀਤਾ ਤਾਂ ਮੈਂ 8 ਲਿਖ ਲਿਆ, ਤਾਂ ਮੈਂ ਇਸ ਤਰੀਕੇ ਨਾਲ ਕਹਿ ਸਕਦਾ ਜਿਹੜਾ 2 ਹੈ 16 ਦਾ ਕੀ ਹੈ, ਇੱਕ ਫੈਕਟਰ ਹੈ। ਤਾਂ ਇੱਥੋਂ ਕੀ ਬਣ ਗਿਆ, 2 ਇਸ ਫੈਕਟਰ ਆਫ ਏ। ਹੁਣ ਆਪਾਂ ਇੱਥੋਂ ਮੰਨ ਕੇ ਚੱਲਿਆ 2 ਇਸ ਫੈਕਟਰ ਆਫ ਏ। ਇਹ ਬਹੁਤ ਇੰਪੋਰਟੈਂਟ ਰਿਜ਼ਲਟ ਹੈ, ਇਹਨੂੰ ਬਾਅਦ ਵਿੱਚ ਆਪਾਂ ਕੀ ਯੂਜ਼ ਕਰਾਂਗੇ। ਇੱਥੋਂ ਦਾ ਕੀ ਕੀਤਾ ਆਪਾਂ, ਜਿਹੜਾ 20 ਸਕੇਅਰ ਕਾਹਦੇ ਕੋਲ ਆ ਗਿਆ, ਏ ਸਕੇਅਰ ਬਾਏ 2। ਤਾਂ ਮੀਨਿੰਗ ਕੀ ਹੈ, 2 ਕਿਹਨੂੰ ਡਿਵਾਈਡ ਕਰ ਰਿਹਾ, ਏ ਸਕੇਅਰ ਨੂੰ। ਹੈਂਸ 2 ਡਿਵਾਈਡਸ ਏ ਆਲਸੋ, ਜਦੋਂ ਡਿਵਾਈਡ ਕਰਦਾ ਤਾਂ 2 ਕਿੰਨਾ ਫੈਕਟਰ ਹੈ ਆਪਣੇ ਕੋਲ, ਏ ਦਾ। ਹੁਣ ਆਪਾਂ ਲਿਖਾਂਗੇ ਲੈਟ ਏ ਇਕੁਅਲ ਟੂ 2 ਸੀ। ਮੈਂ ਏ ਨੂੰ ਕੀ ਲਿਖਤਾ, 2 ਸੀ। ਦੇਖੋ ਜਿਵੇਂ ਇਸ ਤਰ੍ਹਾਂ ਮੈਂ ਕਿਵੇਂ ਲਿਖ ਸਕਦਾ, 16 ਨੂੰ ਮੈਂ ਕੀ ਲਿਖ ਸਕਦਾ, 2 ਇੰਟੂ ਏ। ਜਾਂ ਆਪਾਂ ਇਸ ਤਰੀਕੇ ਨਾਲ ਕਹਿ ਸਕਦੇ, ਏ ਡਿਵਾਈਡ ਕਰ ਰਿਹਾ 2 ਨੂੰ ਤਾਂ ਸੀ ਆ ਗਿਆ। ਸੀ ਕੋਈ ਵੀ ਕੋਂਸਟੈਂਟ ਹੈ, ਸੀ ਆਪਣੇ ਕੋਲ ਕੀ ਹੈ, ਕੋਂਸਟੈਂਟ ਹੈ, ਕੁਛ ਵੀ ਆ ਰਿਹਾ। ਜਿਵੇਂ ਕੀ ਹੈ, 16 ਨੂੰ 2 ਨਾਲ ਡਿਵਾਈਡ ਕਰੀਏ 8 ਆ ਰਿਹਾ, ਉਸੇ ਤਰੀਕੇ ਨਾਲ ਏ ਨੂੰ 2 ਨਾਲ ਡਿਵਾਈਡ ਕਰੀਏ ਕਿੰਨਾ ਆ ਗਿਆ, ਸੀ। ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਏ ਇਜ਼ ਇਕੁਅਲ ਟੂ 2 ਸੀ। ਜਿਵੇਂ ਆਪਾਂ ਇੱਥੇ ਕੀ ਲਿਖਿਆ, 16 ਇਕੁਅਲ ਟੂ 2 ਇੰਟੂ 8 ਲਿਖਿਆ, ਤਾਂ ਆਪਾਂ ਇੱਥੇ ਵੀ ਕਹਿ ਸਕਦੇ ਏ ਇਜ਼ ਇਕੁਅਲ ਟੂ 2 ਇੰਟੂ ਸੀ। ਤਾਂ ਮੈਂ ਉਹੀ ਲੈਟ ਕਰਕੇ ਚੱਲਿਆ, ਏ ਇਜ਼ ਇਕੁਅਲ ਟੂ 2 ਸੀ। ਹੁਣ ਆਪਾਂ ਅੱਗੇ ਇਹਨੂੰ ਕੀ ਹੈ ਯੂਜ਼ ਕਰਾਂਗੇ ਇਸ ਚੀਜ਼ ਨੂੰ, ਆਪਾਂ ਕਿਵੇਂ ਲਿਖਾਂਗੇ ਇਹਨੂੰ। ਹੁਣ ਆਪਾਂ ਜਿੱਥੇ ਏ ਹੈ ਉੱਥੇ 2 ਸੀ ਪੁੱਟ ਕਰਾਂਗੇ। ਮੈਂ ਪੁੱਟ ਕੀਤਾ 20 ਸਕੇਅਰ ਇਕੁਅਲ ਟੂ 2 ਸੀ ਦਾ ਹੋਲ ਸਕੇਅਰ ਡਿਵਾਈਡਡ ਬਾਏ, ਜਿੱਥੇ ਏ ਸੀ ਉੱਥੇ ਮੈਂ ਕੀ ਲਿਖਤਾ, 2 ਸੀ। ਹੁਣ ਦੇਖੋ 2 ਸੀ ਦਾ ਸਕੇਅਰ ਕਿੰਨਾ ਹੁੰਦਾ, 4 ਸੀ ਸਕੇਅਰ ਬਾਏ 2, ਇੱਕ ਨਾਲ ਕੱਟਿਆ ਗਿਆ ਤਾਂ 20 ਸਕੇਅਰ ਕਾਹਦੇ ਇਕੁਅਲ ਆ ਗਿਆ, 2 ਆਫ ਸੀ ਸਕੇਅਰ। ਦੇਖੋ 20 ਸਕੇਅਰ ਕਾਹਦੇ ਇਕੁਅਲ ਬਚਿਆ, 2 ਸੀ ਸਕੇਅਰ ਦੇ। ਇੱਥੋਂ ਆਪਾਂ ਇਹ ਵੀ ਕਹਿ ਸਕਦੇ ਹਾਂ ਸੀ ਸਕੇਅਰ ਇਕੁਅਲ ਟੂ 20 ਸਕੇਅਰ ਡਿਵਾਈਡਡ ਬਾਏ 2। ਪਹਿਲਾਂ ਮੈਂ ਕੀ ਪ੍ਰੂਵ ਕੀਤਾ ਸੀ, 20 ਸਕੇਅਰ ਕਾਹਦੇ ਇਕੁਅਲ ਹੈ, ਏ ਸਕੇਅਰ ਬਾਏ 2। ਹੁਣ ਮੈਂ ਪ੍ਰੂਵ ਕਰਤਾ ਸੀ ਸਕੇਅਰ ਕਾਹਦੇ ਇਕੁਅਲ ਹੈ, 20 ਸਕੇਅਰ ਬਾਏ 2। ਦੈਟ ਮੀਨਸ 2 ਡਿਵਾਈਡਸ 20 ਸਕੇਅਰ, ਸੋ 2 ਡਿਵਾਈਡਸ ਬੀ ਆਲਸੋ। 2 ਕਿਹਨੂੰ ਡਿਵਾਈਡ ਕਰ ਰਿਹਾ ਪਹਿਲਾਂ, 20 ਸਕੇਅਰ ਨੂੰ। ਹੁਣ 2 ਕਿਹਨੂੰ ਡਿਵਾਈਡ ਕਰੇਗਾ, b ਨੂੰ। ਹੈਂਸ 2 ਇਸ ਫੈਕਟਰ ਆਫ b। ਪਹਿਲਾਂ ਮੈਂ ਕੀ ਪ੍ਰੂਵ ਕੀਤਾ ਸੀ, 2 ਕਿਹਦਾ ਫੈਕਟਰ ਹੈ, a ਦਾ। ਹੁਣ ਕੀ ਪ੍ਰੂਵ ਕਰਦਾ, 2 ਕਿਹਦਾ ਫੈਕਟਰ ਹੈ, b ਦਾ। ਪਰ ਆਪਾਂ ਸਟਾਰਟਿੰਗ ਕੀ ਲੈ ਕੇ ਚੱਲੇ ਸੀ, ਇਹਨਾਂ ਦੋਵਾਂ ਦਾ ਕਾਮਨ ਫੈਕਟਰ ਕੀ ਹੈ, 1। ਤਾਂ ਆਪਾਂ ਕੀ ਹੋ ਗਏ, ਗਲਤ ਪ੍ਰੂਵ ਹੋ ਗਏ। ਹੈਂਸ 2 ਇਸ ਫੈਕਟਰ ਆਫ ਬੋਥ ਏ ਐਂਡ ਬੀ। ਮੈਂ ਕਹਿਤਾ ਵੀ 2 ਕਿਹਦਾ ਫੈਕਟਰ ਹੈ, ਦੋਵਾਂ ਏ ਅਤੇ ਬੀ ਦਾ। ਸੋ ਆਵਰ ਕੰਟਰਾਡਿਕਸ਼ਨ ਇਸ ਰੋਂਗ। ਆਪਾਂ ਜੋ ਅਜ਼ਿਊਮ ਕਰਕੇ ਚੱਲੇ ਸੀ, ਕੰਟਰਾਡਿਕਟ ਕਰਕੇ ਚੱਲੇ ਸੀ, ਉਹ ਕੀ ਹੋ ਗਿਆ, ਰੋਂਗ। ਹੈਂਸ ਰੂਟ 2 ਇਸ ਐਂਡ ਇਰਰੈਸ਼ਨਲ। ਹੈਂਸ
ਆਪਾਂ ਕੀ ਪ੍ਰੂਵ ਕਰਤਾ ਰੂਟ 2 ਕੀ ਆ ਗਿਆ ਇਰੈਸ਼ਨਲ ਆ ਗਿਆ ਜਿੱਥੋਂ ਸਟਾਰਟ ਕੀਤਾ ਸੀ ਉੱਥੇ ਆਪਾਂ ਕੀ ਕਰਤਾ ਐਂਡ ਕਰਤਾ ਇੱਥੇ ਆਪਾਂ ਜ਼ੂਮ ਕਰਕੇ ਚੱਲੇ ਸੀ ਇੱਥੇ ਆਪਾਂ ਕੀ ਕਰਤਾ ਆਪਣੀ ਅਜੰਪਸ਼ਨ ਜੋ ਕੰਟਰਡਿਕਸ਼ਨ ਹੈ ਜਾਂ ਅਜੰਪਸ਼ਨ ਹੈ ਉਹ ਕੀ ਹੈ ਰੋਂਗ ਹੈ ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਰੂਟ 2 ਹੈ ਉਹ ਕੀ ਹੈ ਇਰੈਸ਼ਨਲ ਇਹ ਆਪਾਂ ਦਾ ਕੀ ਹੈ ਪ੍ਰੂਫ ਦਿੱਤਾ ਤੁਸੀਂ ਸਾਰੇ ਦੇ ਸਾਰੇ ਕੁਐਸਚਨ ਕੀ ਹੈ ਇਸੇ ਮੈਥਡ ਨਾਲ ਕਰਨੇ ਇਸੇ ਤਰੀਕੇ ਨਾਲ ਕਰਨੇ ਆ ਜੇ ਇੱਥੇ 3 ਆ ਗਿਆ ਇੱਥੇ 3 ਆਏਗਾ ਇੱਥੇ 3 ਆਏਗਾ ਇੱਥੇ ਵੀ 3 ਆ ਗਿਆ ਇੱਥੇ ਕੀ ਆਏਗਾ 3 ਆ ਜਾਏਗਾ ਇੱਥੇ ਲਿਖਾਂਗੇ 3 ਡਿਵਾਈਡਸ a ਸਕੁਅਰ ਸੋ 3 ਡਿਵਾਈਡਸ a ਆਲਸੋ ਇੱਥੇ ਲਿਖਾਂਗੇ 3 ਇਜ਼ ਵੈਕਟਰ ਆਫ a a ਇਜ਼ ਇਕੁਅਲ ਟੂ 3c ਸਿੰਪਲੀ ਆਪਾਂ ਕਹਿ ਸਕਦੇ ਹਾਂ ਜਿੱਥੇ ਜਿੱਥੇ 2 ਲਿਖਿਆ ਉੱਥੇ 3 ਲਿਖਾਂਗੇ ਸਾਰਿਆਂ ਦੇ ਸਾਰੀਆਂ ਲਾਈਨਾਂ ਕੀ ਆਪਾਂ ਸੇਮ ਕਾਪੀ ਕਰਨੀਆਂ ਹੁਣ ਮੈਂ ਦੁਬਾਰਾ ਸਾਰਾ ਐਕਸਪਲੇਨ ਕਰਦਾ ਮੈਂ ਸਟਾਰਟਿੰਗ 'ਚ ਲੈਕਟ ਕੀਤਾ ਕਿ ਰੂਟ 2 ਕੀ ਹੈ ਇਰੈਸ਼ਨਲ ਰੈਸ਼ਨਲ ਸੋਰੀ ਰੂਟ 2 ਕੀ ਹੈ ਰੈਸ਼ਨਲ ਹੁਣ ਰੈਸ਼ਨਲ ਨੰਬਰ ਕੀ ਹੁੰਦੇ ਆ ਪੀ ਬਾਏ ਕਿਊ ਦੀ ਫਾਰਮ 'ਚ ਲਿਖੇ ਜਾਂਦੇ ਆ ਮੈਂ ਇੱਥੇ ਲਿਖਿਆ ਏ ਬਾਏ ਬੀ ਦੀ ਫਾਰਮ 'ਚ ਮੈਂ ਇਹਨੂੰ ਲਿਖਿਆ ਏ ਬਾਏ ਬੀ ਹੁਣ ਦੇਖੋ ਏ ਅਤੇ ਬੀ ਕੀ ਹੈ ਕੋਪ੍ਰਾਈਮ ਨੰਬਰ ਹੈ ਕੋਪ੍ਰਾਈਮ ਕਿਹੜੇ ਹੁੰਦੇ ਆ ਜਿਨ੍ਹਾਂ ਦਾ ਐਚ ਸੀ ਐਫ ਕਿੰਨਾ ਹੁੰਦਾ 1 ਹੁਣ ਦੇਖੋ ਇੱਥੇ ਕ੍ਰੋਸ ਮਲਟੀਪਲਾਈ ਕੀਤੀ ਏ ਨੂੰ 1 ਨਾਲ ਕੀਤਾ ਏ ਇੱਥੇ ਬਣ ਗਿਆ ਬੀ ਅੰਡਰ ਰੂਟ ਆਫ 2 ਹੁਣ ਇੱਥੇ ਆਪਾਂ ਕੀ ਲਿਖਾਂਗੇ ਸਕੇਅਰਿੰਗ ਬੋਥ ਸਾਈਡ ਤਾਂ ਏ ਦਾ ਏ ਸਕੇਅਰ ਬਣ ਗਿਆ ਬੀ ਦਾ ਬੀ ਸਕੇਅਰ ਬਣ ਗਿਆ ਰੂਟ 2 ਦਾ ਕੀ ਬਣਿਆ ਜਿਹੜਾ 2 ਹੈ ਏ ਸਕੇਅਰ ਦੇ ਡਿਵਾਈਡ 'ਚ ਗਿਆ ਤਾਂ ਮੈਂ ਲਿਖਤਾ 2 ਡਿਵਾਈਡਸ ਏ ਸਕੇਅਰ ਤਾਂ 2 ਕਿਹਨੂੰ ਡਿਵਾਈਡ ਕਰੇਗਾ ਏ ਨੂੰ ਵੀ ਡਿਵਾਈਡ ਕਰੇਗਾ ਹੁਣ ਇੱਥੇ ਪ੍ਰੂਫ ਦਿੱਤਾ ਸੀ ਜੇ ਮੰਨ ਲਓ 2 4 ਨੂੰ 4 ਦੇ ਸਕੇਅਰ ਨੂੰ ਡਿਵਾਈਡ ਕਰ ਰਿਹਾ ਤਾਂ 2 4 ਨੂੰ ਵੀ ਕੀ ਕਰੇਗਾ ਡਿਵਾਈਡ ਕਰੇਗਾ ਹੁਣ ਦੇਖੋ ਜੇ ਡਿਵਾਈਡ ਕਰੇਗਾ ਤਾਂ 2 ਕਿੰਨਾ ਫੈਕਟਰ ਹੈ ਏ ਦਾ 2 ਕਿੰਨਾ ਫੈਕਟਰ ਹੋ ਗਿਆ ਏ ਦਾ ਹੁਣ ਦੇਖੋ ਏ ਨੂੰ 2 ਨਾਲ ਡਿਵਾਈਡ ਕੀਤਾ ਕਿੰਨਾ ਆ ਗਿਆ ਸੀ ਜੇ ਮੈਂ ਕ੍ਰੋਸ ਮਲਟੀਪਲਾਈ ਕਰਾਂ ਤਾਂ ਏ ਦੀ ਵੈਲਿਊ ਕਿੰਨੀ ਆ ਗਈ 2 ਇੰਟੂ ਸੀ ਇੱਥੇ ਮੈਂ ਨੈਟ ਕਰ ਲਿਆ ਏ ਇਜ਼ ਇਕੁਅਲ ਟੂ 2 ਸੀ ਹੁਣ ਵਾਪਿਸ ਇੱਥੇ ਪੁੱਟ ਕੀਤਾ ਤਾਂ ਏ ਦੀ ਵੈਲਿਊ ਕਿੰਨੀ ਬਣੀ 2 ਸੀ ਦਾ ਹੋਲ ਸਕੇਅਰ ਬਾਏ 4 ਬਾਏ 2 ਸੋਰੀ 2 ਦਾ ਸਕੇਅਰ 4 ਸੀ ਸਕੇਅਰ ਬਾਏ 2 ਇਹਨੂੰ ਕੱਟ ਕਰਾਂਗੇ ਤਾਂ ਕੀ ਬਣ ਗਿਆ 2 ਸੀ ਸਕੇਅਰ ਹੁਣ ਜਿਹੜਾ 2 ਹੈ ਪਹਿਲਾਂ ਏ ਦੇ ਡਿਵਾਈਡ 'ਚ ਲੈ ਗਿਆ ਸੀ ਹੁਣ ਮੈਂ ਕਿੱਥੇ ਡਿਵਾਈਡ 'ਚ ਲੈ ਗਿਆ ਬੀ ਦੇ ਤਾਂ ਇੱਥੋਂ ਪਤਾ ਲੱਗ ਗਿਆ ਜਿਹੜਾ 2 ਹੈ ਉਹ ਫੈਕਟਰ ਕਿੰਨਾ ਹੈ ਬੀ ਦਾ ਵੀ ਹੈ ਜਿਹੜਾ 2 ਹੈ ਉਹ ਫੈਕਟਰ ਕਿੰਨਾ ਆਪਣੇ ਕੋਲ ਬੀ ਦਾ ਪਹਿਲਾਂ ਏ ਦਾ ਫੈਕਟਰ ਸੀ ਹੁਣ ਬੀ ਦਾ ਫੈਕਟਰ ਹੋ ਗਿਆ ਪਰ ਆਪਾਂ ਅਜ਼ਿਊਮ ਕੀ ਕੀਤਾ ਸੀ ਦੋਵਾਂ ਦਾ ਕਾਮਨ ਫੈਕਟਰ ਕੀ ਹੈ 1 ਹੈ ਤਾਂ ਆਪਣੀ ਕੰਟਰਡਿਕਸ਼ਨ ਕੀ ਹੋ ਗਈ ਰੋਂਗ ਹੈਂਡਸ ਰੂਟ 2 ਇਜ਼ ਅ ਇਰੈਸ਼ਨਲ ਹੈਂਡਸ ਰੂਟ 2 ਇਜ਼ ਅ ਇਰੈਸ਼ਨਲ ਇਹ ਤੁਸੀਂ ਕੀ ਹੈ ਪ੍ਰੂਫ ਕਰਨਾ ਹੈ ਸਾਰੇ ਨੂੰ ਸੇਮ ਹੁਣ ਇੱਕ ਕੁਐਸਚਨ ਤੁਸੀਂ ਖੁਦ ਕਰਨਾ ਹੈ ਪ੍ਰੂਫ ਦੈਟ ਰੂਟ 3 ਇਜ਼ ਐਂਡ ਇਰੈਸ਼ਨਲ ਤੁਸੀਂ ਇਸ ਕੁਐਸਚਨ ਨੂੰ ਪ੍ਰੂਫ ਕਰਨਾ ਹੈ ਰੂਟ 3 ਨੂੰ ਅਤੇ ਰੂਟ 5 ਦੋ ਕੁਐਸਚਨ ਕਰਨਾ ਤੁਸੀਂ ਇਹ ਤੁਹਾਡੇ ਲਈ ਕੀ ਹੈ ਹੋਮਵਰਕ ਹੈ ਰੂਟ 3 ਅਤੇ ਰੂਟ 5 ਨੂੰ ਕੀ ਹੈ ਇਰੈਸ਼ਨਲ ਪ੍ਰੂਫ ਕਰਨਾ ਦੋਵਾਂ ਕੁਐਸਚਨ ਨੂੰ ਸੇਮ ਪ੍ਰੋਸੀਜਰ ਨਾਲ ਫੋਲੋ ਕਰੋਗੇ ਕੱਲ੍ਹ ਆਪਾਂ ਕੀ ਇੱਕ ਡਿਫਰੈਂਟ ਕੁਐਸਚਨ ਕਰਾਂਗੇ ਇਸੇ ਟੋਪਿਕ ਦਾ ਪਰ ਉੱਥੇ ਕੀ ਹੋਏਗਾ ਇੱਕ ਰੈਸ਼ਨਲ ਅਤੇ ਇੱਕ ਇਰੈਸ਼ਨਲ ਦੇ ਵਿੱਚ ਪਲੱਸ ਮਾਈਨਸ ਵੀ ਹੋ ਸਕਦਾ ਹੈ ਮਲਟੀਪਲਾਈ ਹੋ ਸਕਦੀ ਡਿਵਾਈਡ ਹੋ ਸਕਦੀ ਹੈ ਤਾਂ ਪੋਜ਼ਿਟਿਵ ਨੂੰ ਕਿਵੇਂ ਪ੍ਰੂਫ ਕਰਾਂਗੇ ਕੱਲ੍ਹ ਨੈਕਸਟ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ